ਮੁੰਡੇ ਨੇ ਤੇ ਇਹ ਕੋਈ ਮਰ ਵੀ ਜਾਵੇ ਇਹਨੇ ਤਾਂ ਪਾਣੀ ਵੀ ਨਹੀਂ ਦੇਣਾ, ਇਹ ਤਾਂ ਮੇਰੀਆਂ ਹੱਕਾਂ ਹੀ ਨਹੀਂ ਸੁਣਦੀਆਂ। ਸਾਰਾ ਦਿਨ ਟੁੱਟੀਆਂ ਹੀ ਫਾਈ ਫਿਰਦਾ ਕੰਨਾਂ ਵਿੱਚ, ਕਿਸੇ ਦੀ ਬਾਤ ਵੀ ਨਹੀਂ ਪੁੱਛਦਾ ਮੁੰਡਾ। ਪਤਾ ਨਹੀਂ ਕਿਹੋ ਜਿਹਾ ਲੋਕਡਾਊਨ ਹੋਇਆ, ਮੁੰਡਾ ਟਿਕਦਾ ਹੀ ਨਹੀਂ ਗਾ, ਫਰਿੰਡਾਂ ਨਾਲ ਹੀ ਗੱਲਾਂ ਕਰੀ ਜਾਂਦਾ। ਕੋਈ ਨਹੀਂ ਮੁੜ ਕੇ ਜਾਣਾ ਹੀ ਆ ਸਕੂਲੇ, ਹੈਂ ਚੱਕਦਾ। ਹੈਲੋ ਸਤਿ ਸ਼੍ਰੀ ਅਕਾਲ ਆਂਟੀ, ਸੰਦੇਸ਼ ਬੋਲਦਾ, ਤੁਸੀਂ ਕੌਣ ਹੋ? ਲਾਲੀ ਬੇਬੇ ਬੋਲਦੀ ਆ। ਓ ਹੋ ਹੋ, ਕਿੱਦਾਂ? ਠੀਕ ਹੈ ਆਂਟੀ, ਮੈਂ ਮੰਮੀ ਨੂੰ ਫੜਾਉਣਾ ਹੁਣ। ਮੰਮ, ਲਾਲੀ ਬੇਬੇ ਬੋਲਦੀ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਮੈਂ ਹੀ ਫੋਨ ਕਰ ਹੀ ਲੈਣੀ ਆ, ਤੂੰ ਤਾਂ ਕਦੇ ਫੋਨ ਹੀ ਨਹੀਂ ਕੀਤਾ ਮੈਨੂੰ, ਪਤਾ ਨਹੀਂ ਕਿੱਥੇ ਬੜੀ ਰਹਿੰਦੀ ਆ। ਬਸ ਤੈਨੂੰ ਪਤਾ ਹੀ ਆ ਭੈਣ ਜੀ, ਟਾਈਮ ਨਹੀਂ ਲੱਗਦਾ, ਨਿਆਣੇ ਨੇ ਮਾਤੀ ਮਾਰੀ ਪਈ ਆ, ਆਹ ਲੋਕਡਾਊਨ ਜਿਹਾ ਲੱਗਾ ਆ, ਤਿੰਨ ਵਾਰੀ ਲੱਗ ਗਿਆ, ਪਤਾ ਨਹੀਂ ਨਿਆਣਿਆਂ ਨੇ ਕਦੋਂ ਸਕੂਲੇ ਜਾਣਾ, ਘਰ ਪੜ੍ਹਦੇ ਵੀ ਨੀ ਗੇ, ਜਦੋਂ ਰੋਟੀ ਦਾ ਨਾਂ ਲਈਦਾ ਉਦੋਂ ਹੀ ਬੰਦ ਮੂੰਹ, ਓਦਾਂ ਸਾਰਾ ਦਿਨ ਬੋਲਣੋਂ ਹੀ ਨਹੀਂ ਹਟਦੇ। ਹਾਂ ਤੇ ਮੈਂ ਕਹਿੰਦੀ ਇਹਨਾਂ ਨੂੰ, ਤੂੰ ਮੈਂ ਏਦਾਂ ਕਿਹਾ ਮੈਂ ਨਿਆਣਿਆਂ ਨੂੰ, ਇਹ ਤੁਸੀਂ ਏਦਾਂ ਹੀ ਕਰੀ ਜਾਣੀ ਆ, ਮੈਂ ਤੇ ਇੰਡੀਆ ਇਹਨਾਂ ਨੂੰ ਭੇਜ ਦੇਣਾ ਜਦੋਂ ਆਹ ਲੋਕਡਾਊਨ ਜਿਹਾ ਹਟ ਗਿਆ। ਉੱਥੇ ਪਤਾ ਲੱਗਣਾ ਜਦੋਂ ਤਿੰਨ ਟਾਈਮ ਰੋਟੀਆਂ ਖਾਣੀਆਂ ਪਈਆਂ, ਫਿਰ ਇਹਨਾਂ ਨੇ ਮੰਮੀ ਨੂੰ ਚੇਤਾ ਆਉਣਾ, ਤਾਂ ਮੰਮੀ ਸਹੀ ਸੀਗੀ, ਤੇ ਇੱਥੇ ਤਾਂ ਇੰਨਾ 500 ਦਾ ਖਾਣਾ ਮਿਲਦਾ ਤੇ ਫਿਰ ਵੀ ਨਹੀਂ ਨਿਆਣੇ ਰੱਜਦੇ। ਅੱਜ ਕੱਲ ਅਸੀਂ ਨਿਆਣੇ ਭੂਏ ਕਿਤੇ ਆ, ਹਰ ਵੇਲਾ ਫਰੈਂਡਾਂ ਫਰੁੰਡਾਂ ਨਾਲ ਖੇਲੀ ਜਾਂਦੇ ਆ, ਬਾਹਰੋਂ ਖਾਈ ਜਾਂਦੇ, ਫਿਰ ਕਹਿੰਦੇ ਸਾਨੂੰ ਕੋਰੋਨਾ ਵਾਇਰਸ ਹੋ ਗਈ ਆ, ਅਸੀਂ ਕੀ ਕਰੀਏ, ਫਿਰ ਸਾਨੂੰ ਘਰੇ ਬਹਿਣਾ ਪੈਂਦਾ ਆ। ਹੋਰ ਭੈਣ ਜੀ ਕੀ ਕਰਦੀ ਸੀਗੀ? ਮੇਰਾ ਭਾਜੀ ਕਹਿੰਦਾ ਲੱਡੂਆਂ ਤੇ ਪਿੰਨੀਆਂ ਬਣਾ ਕੇ ਦੋ, ਅਸੀਂ ਭੁੱਖ ਲੱਗੀ ਅੱਜ, ਮੈਂ ਕਿਹਾ ਉਹਦਾ ਜੀ ਲਾਦਾ, ਮੈਂ ਕਿਹਾ ਬਣਾ ਹੀ ਲੈਣੀ ਆ, ਥੋੜੀ ਜਿਹੀ ਘੰਟੇ ਹੀ ਲੱਗੇ, ਮੈਂ ਕਿਹਾ ਮੈਂ ਵੀ ਖਾਈ ਲੈਣੀ ਆ ਚਾਹ ਨਾ ਸਵੇਰ ਨੂੰ ਉੱਠ ਕੇ। ਆਹੋ ਭੈਣ ਜੀ, ਅਸੀਂ ਵੀ ਪਿੰਨੀਆਂ ਬਣਾਈਆਂ ਸੀਗੀਆਂ, ਔਰ ਗੋਟੇ ਨੀ ਬਣਾਉਣੇ ਹੱਟ ਦੇ, ਹਨਾ ਪਿੰਨੀਆਂ ਕਹਿੰਦੇ ਵਧੀਆ ਹੁੰਦੀਆਂ ਆ, ਜਿਹੜੀਆਂ ਆਪਾਂ ਚੀਜ਼ਾਂ ਪਾਉਂਦੇ ਹਾਂ ਅਸੀਂ ਉਸੀ ਵਧੀਆ ਹੁੰਦੀਆਂ ਆ ਗੋਡੇ ਵਾਲੇ ਬਦਾਮ ਤੋਂ। ਹਾਂ ਹਾਂ, ਬੰਦੇ ਤੇ ਏਦਾਂ ਦੇ ਹੀ ਆ, ਉਹ ਤੇ ਏਦਾਂ ਹੀ ਕਹਿੰਦੇ, ਤਾਂ ਖਾਣ ਨੂੰ ਚੰਗਾ ਹੋਵੇ, ਪਰ ਕਾ ਨਿਆਣਿਆਂ ਨੇ ਮੱਤ ਮਾਰੀ ਪਈ ਆ, ਮੈਂ ਤੇ ਇਹਨਾਂ ਤੋਂ ਹੀ ਦੁਖੀ ਆ ਜ਼ਿਆਦੇ। ਭਾਜੀ ਨੂੰ ਕਿਹਾ ਸੀ ਇੰਨਾ ਸ਼ੂਗਰ ਨੀ ਖਾਣੀ ਚਾਹੀਦੀ, ਮੈਂ ਕਿਹਾ ਬਲੱਡ ਸ਼ੂਗਰ ਲੈਵਲ ਹਾਈ ਹੋ ਜੂਗੇ, ਮੈਂ ਕਿਹਾ ਪਹਿਲਾ ਡੋਰ ਦੇ ਵਿੱਚ ਫਿੱਟ ਹੀ ਨਹੀਂ ਹੁੰਦਾ, ਮੈਂ ਕਿਹਾ ਹੁਣ ਡਬਲ ਕਰਨੇ ਪੈਣੇ ਆ, ਜੇ ਬੈਡ ਆ ਸਾਡੀ, ਦੋ ਦਿਨ ਅਸੀਂ ਕਿੰਗ ਸਾਈਜ਼ ਬੈਡ ਲੈ ਕੇ ਆਏ ਆ, ਉਹ ਵੀ ਡਬਲ ਤੋਂ ਡਬਲ ਤੇ ਕਿੰਗ ਲੈਣੀ ਪੈਣੀ ਆ, ਹੁਣ ਉਹ ਵੀ ਟੁੱਟੀ ਗਈ। ਮੈਂ ਤਾਂ ਹੈਰਾਨ ਆ, ਜਦੋਂ ਮੈਂ ਪੌੜੀਆਂ ਦੇ ਉੱਤੇ ਜਾਂਦੀ ਆ ਮੇਰਾ ਸਾਹ ਐਵੇਂ ਚੜੀ ਜਾਂਦਾ, ਤੇਰਾ ਭਰਾ ਪਤਾ ਨੀ ਕਿੱਦਾਂ ਪੌੜੀਆਂ ਤੇ ਚੜ ਜਾਂਦਾ, ਮੈਨੂੰ ਤਾਂ ਹਜੇ ਪਤਾ ਹੀ ਨੀ ਲੱਗਾ ਆ ਪੌੜੀਆਂ ਕਿੱਦਾਂ ਠਹਿ ਨੀ। ਭੈਣ ਜੀ ਤੁਸੀਂ ਆਪਦਾ ਦੱਸੋ, ਤੇਰੀ ਸਿਹਤ ਕਿੱਦਾਂ ਆ ਹੁਣ ਲੋਕਡਾਊਨ ਚ ਲੱਗੇ ਅਸੀਂ? ਆਹੋ ਭੈਣ ਜੀ ਸਿਹਤਾਂ ਏਦਾਂ ਦੀਆਂ ਹੀ ਆ, ਮੇਰਾ ਵੀ ਸੰਘ ਦੁਖਦਾ ਹੀ ਸੀਗਾ ਮਾੜਾ ਮਾੜਾ, ਤਾਂ ਹੀ ਉਹ ਮੇਰਾ ਬੋਲ ਨੀ ਨਿਕਲਦਾ। ਉਹ ਤਾਂ ਕਹਿੰਦੀ ਸੰਘ ਦੁਖਦਾ ਆ, ਆ ਤਾਂ ਬੋਲਣੋਂ ਨੀ ਹੜੇ, ਜੋ ਅਸੀਂ ਫੋਨ ਤੇ ਸੀ, ਕੰਨ ਦੇ ਕੀੜੇ ਆ ਵੀ ਕੱਢਤੇ। ਹਾਂਜੀ ਭੈਣ ਜੀ, ਕੋਰੋਨਾ ਬਹੁਤ ਫਿੜੀ ਜਾਂਦੀ ਆ। ਮੈਂ ਤੈਨੂੰ ਭੈਣ ਜੀ ਸੱਚੀ ਗੱਲ ਦੱਸਾਂ, ਮੇਰਾ ਤਾਂ ਦਿਲ ਘਾਮੋ ਜਿਹਾ ਹੋਣ ਲੱਗ ਪੈਂਦਾ ਜਦੋਂ ਮੈਂ ਇੰਨੇ ਕੇਸ ਸੁਣਦੀ ਆ। ਪਹਿਲੀ ਗੱਲ ਤੇ ਇਹ ਆ, ਹਰ ਦਿਨ ਵਧੀ ਜਾਂਦੇ ਆ, ਉਹ ਤਾਂ ਕਹਿੰਦੇ ਟੀਕਾ ਨਿਕਲਿਆ ਆ, ਪਤਾ ਨੀ ਫੂਕਣਿਆ ਨੇ ਕਦੋਂ ਲਾਉਣਾ। ਹਨਾ ਭੈਣ ਜੀ, ਹਰ ਦਿਨ ਬਹੁਤ ਲੋਕ ਮਰਦੇ ਆ, ਕੇਸ ਜੇ ਬਹੁਤ ਹੁੰਦੇ ਆ, ਉਹ ਪਤਾ ਨੀ ਜਿਹੜਾ ਪ੍ਰਧਾਨ ਮੰਤਰੀ ਆ ਬੁਸ਼ੀ ਜਿਹਾ, ਇਹ ਤਾਂ ਸੱਚੀ ਮੈਨੂੰ ਦੁਖੀ ਕੀਤਾ ਪਿਆ ਆ। ਪਹਿਲਾਂ ਕਹਿੰਦਾ ਆਹ ਢੀਲ ਜਿਹਾ ਕਰਦਾ ਸੀਗਾ, 5, 4, 3, 2, ਤੇ ਹੁਣ ਲੋਕਡਾਊਨ ਤੇ ਆ ਗਈ ਗੱਲ। ਪਹਿਲਾਂ ਇੱਕ ਲੋਕਡਾਊਨ ਕਰਦਾ, ਇੰਨੇ ਲੋਕ ਮਰਨੇ ਹੀ ਨਹੀਂ ਸੀਗੇ, ਇਹ ਮੈਂ ਹੁੰਦੀ ਪ੍ਰਧਾਨ ਮੰਤਰੀ ਮੈਂ ਤਾਂ ਏਦਾਂ ਹੀ ਕਰਨੀ ਸੀਗੀ। ਹਾਂ ਆਹ ਗੋਰੇ ਨੀ ਟੱਕਦੇ। ਆਹੋ ਭੈਣ ਜੀ, ਗੋਰੇ ਏਦਾਂ ਦੇ ਹੀ ਆ, ਮਰ ਜਾਣੇ ਜੋ ਛੁੱਪ ਆ ਜਾਂਦੇ, ਮਾਸਕ ਨੀ ਲਾਉਂਦੇ, ਆਪਣੀ ਜੈਲਦਾਰੀ ਕਰਦੇ ਆ, ਬਾਕੀਆਂ ਨੂੰ ਵੀ ਇਹਨਾਂ ਨੇ ਕਰੋਨਾ ਕਰਨਾ ਆ। ਫੇਰ ਕਹਿੰਦੇ ਸਾਡੇ ਫਰੈਂਡ ਆਉਣੇ ਆ ਘਰੇ, ਫਰੈਂਡਾਂ ਨੂੰ ਵੀ ਲੈ ਆਉਂਦੇ ਘਰੇ, ਕਹਿੰਦੇ ਅਸੀਂ ਬੇਰ ਲੈਣੀ, ਬੇਰ ਵੀ ਲੈਣ ਚਲ ਜਾਂਦੇ ਆ। ਫੇਰ ਜਦੋਂ ਫਾਈਨ ਆਉਂਦਾ 1000 ਪਾਉਂਡ ਦਾ, ਜਦੋਂ ਕੋਈ ਆਉਂਦਾ ਘਰੇ, ਫੇਰ ਇਹਨਾਂ ਦੇ ਮੂੰਹ ਦੇਖਣੇ ਚਾਹੀਦੇ, ਇਹਨਾਂ ਦੇ ਪੰਜੀ ਵੀ ਨੀ ਹੁੰਦੀ ਜੇਬ ਵਿੱਚ, ਪੰਜੀ ਵੀ ਨੀ। ਫੇਰ ਪੈਟਦੇ ਹੁੰਦੇ ਆ, ਅਸੀਂ ਕਿੱਦਾਂ ਫਾਈਨ ਦੇਣਾ ਭੈਣ ਜੀ, ਏਦਾਂ ਦੇ ਹੀ ਆ, ਇਹਨਾਂ ਦੇ ਲੱਛਣ ਖਰਾਬ ਹੀ ਆ। ਹਾਂ ਨਾ,
ਬੁੜੀਆਂ ਬੁੜੀਆਂ ਕਰਦੀਆਂ ਚੁਗਲੀਆਂ। ਭਾਜੀ ਮੈਂ ਵੀ ਟੌਨ ਨੂੰ ਗਈ ਸੀ ਤਾਂ ਮੈਨੂੰ ਮੋਹਰੇ ਟਕੋਈ ਅਭਿਸ਼ੇਕ ਹੋਰ ਹੈ। ਮੈਂ ਅਧਕਰ ਲੈਣ ਗਈ ਸੀ, ਮੈਂ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਤੇ ਉਹ ਐਵੀ ਲਾਗੇ ਹੋਰ ਆਈ ਗਈ ਤੇ ਮੈਂ ਕਿਹਾ ਮੈਂ ਕਰੋਨਾ ਕਰੋਨਾ ਕਰਾਉਣੀ ਆ। ਮੇਰੀ ਤਾਂ ਹਜੇ ਜਵਾਨੀ ਆ, ਮੇਰੇ ਹਜੇ ਨਿਆਣੇ ਵਿਆਹਣ ਵਾਲੇ ਆ। ਹਾਂਜੀ ਮੈਂ ਤਾਂ ਹਜੇ ਅਮਰੀਕਾ ਨੂੰ ਜਾਣਾ, ਕੈਨੇਡਾ ਨੂੰ ਜਾਣਾ, ਰਸ਼ੀਆ ਨੂੰ ਜਾਣਾ, ਪਾਕਿਸਤਾਨ ਨੂੰ ਵੀ ਜਾਣਾ ਆ। ਤੂੰ ਮੈਨੂੰ ਮਿਲਣ ਆ ਗਈ, ਮੈਂ ਤਾਂ ਫਸ ਗਈ ਗੱਬੇ। ਵੋ ਨੀ ਮੈਂ ਮਰ ਜਾ ਭੈਣ ਜੀ, ਮੈਨੂੰ ਚੇਤਾ ਭੁੱਲ ਗਿਆ ਤੈਨੂੰ ਦੱਸਣ ਦਾ, ਜਿਹੜੀ ਬਿਸ਼ਨ ਕੌਰ ਨੀ ਉਹਨੇ, ਉਹ ਮੈਂ ਸੁਣਿਆ ਉਹਦੇ ਘਰ ਤੇ ਇੱਕ ਟਮਾਟਾ ਹੀ ਫਿਰਦਾ ਫਰਿੱਜ ਵਿੱਚ। ਹਾਂ ਕਹਿੰਦੇ ਇੰਨੀ ਬਹੁਤ ਕੰਜੂਸਣੀ ਆ, ਸਾਡੇ ਤਾਂ ਹੱਥ ਖੁੱਲੇ ਆ, ਅਸੀਂ ਤੇ ਫੇਰ ਵੀ ਪਿੰਨੀਆਂ ਪੁੰਨੀਆਂ ਬਣਾਈਆਂ ਰਹਿੰਦੀਆਂ, ਲੱਡੂ ਲੱਡੂ। ਹਾਂ ਲੋਕਡਾਊਨ ਨੇ ਤਾਂ ਮੈਨੂੰ ਮਾਰ ਹੀ ਦੇ ਦਿੱਤਾ। ਜੇ ਨਵੇਂ ਨਵੇਂ ਸੂਟ ਕਢਾਏ ਸੀ ਇੰਡੀਆ ਤੋਂ ਜੋ ਅਸੀਂ ਗਏ ਸੀ, ਉਹ ਵੀ ਰਿਵਾਜ ਤੋਂ ਨਿਕਲੀ ਜਾਣੇ ਆ। ਮੈਂ ਤਾਂ ਹੁਣ ਜੇ ਸੂਟ ਲਏ ਸੀ ਮੈਂ ਤਾਂ ਹੁਣ ਘਰੇ ਬਹਿ ਕੇ ਪਾਉਣੀ ਹੁੰਦੀ ਆ। ਘਰ ਵਾਲਾ ਕਹਿੰਦਾ ਪ੍ਰਾਹਣੀ ਵਾਂਗੂ ਬੈਠੀ ਰਹਿੰਦੀ ਆ, ਤੂੰ ਹੱਥ ਲਾ ਲਾ ਕੰਮ ਕਰ ਲਾ। ਮੈਂ ਕਿਹਾ ਹਰ ਵੇਲੇ ਮੈਂ ਰੋਟੀ ਤੇਰੇ ਲਈ ਬਣਾਉਣੀ ਆ, ਤੂੰ ਤਾਂ ਕਦੇ ਕੰਮ ਹੀ ਨੀ ਕਰਦਾ, ਤੂੰ ਤਾਂ ਪੌੜੀਆਂ ਤੇ ਮਸੀ ਚੜਦਾ ਆ। ਉਹੀ ਤੇ ਗੱਲ ਆ ਭੈਣ ਜੀ, ਰਿਵਾਜ ਹੀ ਲੰਘਣੇ ਆ, ਕੋਈ 300 ਤੇ ਨੀ ਆਉਂਦਾ, ਕਾਕ ਲੋਕਡਾਊਨ ਜਿਹਾ ਲੱਗੀ ਜਾਂਦਾ। ਆਹੋ ਇੰਨੇ ਮਹਿੰਗੇ ਆਪਾਂ ਲੈ ਕੇ ਆਉਣੇ ਇੰਡੀਆ ਚ, ਪਤਾ ਨੀ ਕਿਹੜੇ ਸਾਲ ਚ ਆਪਾਂ ਜਾਣਾ, ਹੁਣ ਇੰਡੀਆ ਕਿੱਥੇ ਘੁੰਮਣਾ ਫਿਰਨਾ ਆ। ਸਹੀ ਗੱਲ ਆ, ਆਹ ਸੱਚੀ ਹਨਾ, ਇਹ ਤੇ ਬਹੁਤ ਕਰੋਨਾ ਜੀ ਨੇ ਦੁਖੀ ਕੀਤਾ। ਕਹਿੰਦੇ ਸਦੀਆਂ ਭਰ ਆਉਂਦਾ ਹੁੰਦਾ ਆ, 20 ਸਾਲੀ ਬਾਅਦ ਕਹਿੰਦੇ ਸੀ ਕੋਈ ਸਦੀ ਉਲਟਣੀ ਆ, ਸੱਚੀ ਉਲਟ ਗਈ। ਮੋਦੀ ਨੇ ਸਾਨੂੰ ਦੁਖੀ ਕੀਤਾ ਪਿਆ। ਆਹੋ ਸਹੀ ਗੱਲ ਆ, ਇਹ ਮੋਦੀ ਵਿਆਹਿਆ ਹੁੰਦਾ ਫੇਰ ਇਹਨੂੰ ਅਕਲ ਆਉਣੀ ਸੀਗੀ। ਭੈਣ ਜੀ ਮੈਨੂੰ ਤਾਂ ਤਰਸ ਹੀ ਆਉਂਦਾ ਕਿਸਾਨਾਂ ਲਈ। ਆਹੋ ਭੈਣ ਜੀ ਸਹੀ ਗੱਲ ਆ, ਆਹ ਕਿਸਾਨਾਂ ਦਾ ਤਾਂ ਬਾਹਲਾ ਹੀ ਮੰਦਾ ਹਾਲ ਆ। ਆਪਾਂ ਵੀ ਇੰਡੀਆ ਚੋਂ ਆਏ ਆ, ਸਾਡੇ ਵੀ ਖੇਤ ਹੈਗੇ ਹੀ ਆ ਪਿੱਛੇ, ਆਹ ਮੋਦੀ ਖਾਨੇ ਨੇ ਤਾਂ ਬਾਹਲਾ ਹੀ ਮੰਦਾ ਹਾਲ ਕੀਤਾ ਪਿਆ ਆ। ਸੱਚੀ ਕਿਸਾਨਾਂ ਦਾ ਕੀ ਬਣੂਗਾ, ਇੱਕ ਮੰਨਦਾ ਵੀ ਨੀ। 8ਵੀਂ ਵਾਰੀ ਹੋ ਗਿਆ ਅੱਜ, ਮੈਂ ਨਿਊਜ਼ ਵਿੱਚ ਦੇਖਦੀ ਹੁੰਦੀ ਆ ਹਰ ਰੋਜ਼। ਹਾਂ ਖਬਰਾਂ ਆਉਂਦੀਆਂ ਹੁੰਦੀਆਂ ਆ, ਹਾਂ ਤੂੰ ਵੀ ਦੇਖਿਆ ਕਰ। ਹਾਂ ਬਾਹਲਾ ਹੀ ਮੰਦੇ ਹਾਲ ਆ, ਮੀਂਹ ਵਿੱਚ ਭਿੱਜਦੇ ਆ ਵਿਚਾਰੇ। ਆਹੋ ਆਪਾਂ ਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਸਪੋਰਟ ਜੀ। ਹਾਂ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਹਾਂ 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 ਭੈਣ ਜੀ ਏਦਾਂ ਹੀ ਆ। ਹਾਏ ਭੈਣ ਜੀ, ਹਾਏ ਬਿਸ਼ਨਪੁਰ ਦਾ ਫੋਨ ਆਉਂਦਾ ਆ, ਉਹ ਉਮਰ ਕਿੰਨੀ ਵੱਡੀ ਆ ਜੀ। ਮੈਂ ਦੁਬਾਰਾ ਫੋਨ ਕਰਦੀ ਆ, ਠੀਕ ਆ? ਆ ਚੰਗਾ ਭੈਣ ਜੀ। ਤਾਂ ਚੰਗਾ ਭੈਣ ਜੀ, ਫੇਰ ਕੋਈ ਨੀ, ਮੈਂ ਮੁੜ ਕੇ ਬਾਅਦ ਚ ਕਰ ਲੂੰਗੀ ਜਦੋਂ ਤੂੰ ਫ੍ਰੀ ਹੋਈ, ਤੂੰ ਕਰਨੀ ਜਾ। ਚੱਲ ਅੱਗੇ ਆਪਦਾ ਧਿਆਨ ਰੱਖਿਓ। ਚੰਗਾ ਸਤਿ ਸ਼੍ਰੀ ਅਕਾਲ। ਮੈਂ ਸਪੀਕਰ ਤੇ ਲਾਉਣੀ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਓ ਸਤਿ ਸ਼੍ਰੀ ਅਕਾਲ ਬਿਸ਼ਨ ਕੌਰੇ, ਕਿੱਦਾਂ? ਠੀਕ ਆ, ਹਾਲ ਚਾਲ ਦੱਸ। ਹਾਂ ਠੀਕ ਆ, ਮੈਂ ਤੈਨੂੰ ਦੇਖਿਆ ਸੀਗਾ ਉਦਣ। ਹਾਂਜੀ, ਹੋਰ ਕਿੱਦਾਂ, ਕੀ ਕਰਦੀ ਸੀ? ਕੁਛ ਨੀ ਕਰਦੀ ਸੀ, ਮੈਂ ਤਾਂ ਲਾਲੀ ਬੇਬੇ ਨਾਲ ਫੋਨ ਕਰਦੀ ਸੀ, ਹੁਣ ਵੀ ਤੇਰਾ ਫੋਨ ਆ ਗਿਆ।